पंजाब दे विच इस टाइम ते बिखरे हुए ने खाब, बिखरे हुए अरमान। वक्त का ये सितम है कि संभल ही ना पाए। कभी भी किसी ना तो सिख कौम की लीडरशिप विचों, ना कांग्रेस की लीडरशिप विचों कभी यह पंजाब दे बन के अगे होके खलोए। चंडीगढ़ तो जॉइंट कैपिटल आ, नाले चंडीगढ़ तो कोई आम मुद्दा ही नहीं है। इस तरह की जो लीडरशिप अपने सामने खड़ी आ जी, तो फिर बड़ी घुटना अच पंजाब दे विच। इस बौनी लीडरशिप की वजह करके असी कुछ भी हासिल नहीं कर सके। साडे दरियावां ते सवाल उठते हैं, साडी राजधानी ते सवाल उठते हैं, साडी भाषा ते सवाल उठते हैं। जिन्हों चंडीगढ़ की अहमियत नहीं पता पंजाब के हकों लई, वो बंदे साडे अज मालक बने बैठे। इन्होंने साडे कंडियां ते लिया के दिल्ली दरबारियां नूं बिठाता। मत ख्याल करो पंजाब का पानी नीवा होया, मुक्या नहीं गा, ये दोबारा समुंदर भरनगे। जदों ये पार्लीमेंट च बैठे ने, इन्हों का जिहड़ा 1967 च मैनीफेस्टो आया सी, इन्हों ने स्पैशल स्टैटस मंगिया सी कश्मीर वांगू। मैनूं दसो भी गुरद्वारे जितने किहड़ी आजादी सी? साडी आजादी तो 1849 च अंग्रेज खा गए। की तुसी इदां दे कौम दे जिन्हां ने कौम दे हित बेचे, पंजाब दे हित बेचे, वो साडे अजायब घर विच उन्हां दीआं फोटोआं लगनियां चाहीदियां? धर्म ते ही सब कुछ छड्ड दिंदा। धर्म उदों आउंदा जदों तुहाडीआं आप दीआं कोई किसी तरह दीआं सोचां खत्म हो जांदा। सिख कौम नूं अज किसी परिवर्तन दा डर आ। सिख कौम तां उदों नहीं मुक्की जदों इन्हां दे सिरां दे मुल पैंदे सी। ਕਿਤੇ ਇਹ ਕਸ਼ਮੀਰ ਵਾਂਗੂ ਪੰਜਾਬ ਨੂੰ ਸੂਬਾ ਖਤਮ ਕਰਕੇ ਯੂਨੀਅਨ ਟੈਰੀਟਰੀ ਤਬਦੀਲ ਨਾ ਕਰ ਦਿਨ। 50 ਕਿਲੋਮੀਟਰ ਤੱਕ ਤਾਂ BSF ਆ ਕੇ ਬਹਿ ਗਈ ਆ, ਪਰ ਕੀ ਡਰੋਨ ਉਹਨੋਂ ਹਟ ਗਏ? ਅੱਜ ਵੀ ਨਿਆਂ ਅਤੇ ਇਨਸਾਫ ਲਈ ਉਹ ਲੋਕ ਲੜ ਰਹੇ ਆ। ਕੀ ਲੱਗਦਾ ਕਿ ਬੇਭਰੋਸਗੀ ਦਾ ਆਲਮ ਚਾਰਜ ਫਿਰ ਹੀ ਹੈ? ਇਹ ਜਿਹੜੀ ਪ੍ਰੈਜੈਂਟ ਨਿਜ਼ਾਮ ਆ ਨਾ ਪੰਜਾਬ ਦਾ, ਅੰਡਰ ਦਾ ਕਮਾਂਡ ਆਫ ਚੀਫ ਮਿਨਿਸਟਰ ਭਗਵੰਤ ਮਾਨ, ਜਿਹਨੂੰ ਸੁਪਰੀਮੋ ਅਰਵਿੰਦ ਕੇਜਰੀਵਾਲ ਚਲਾ ਰਿਹਾ, ਰਾਘਵ ਚੱਡੇ ਵਰਗੇ ਕੱਲ ਦੇ ਜਵਾਕ ਅੱਜ ਪੰਜਾਬ ਦੇ ਮਾਲਕ ਬਣੇ ਬੈਠੇ ਆ। ਆਮਣ ਸਾਹਮਣੇ ਪ੍ਰੋਗਰਾਮ ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਅੱਜ ਸਾਡੇ ਨਾਲ ਹਨ ਰਣਜੀਤ ਸਿੰਘ ਕੁੱਕੀ ਗਿੱਲ। 1984 ਦੇ ਕਾਲੇ ਦੌਰ ਦੀਆਂ ਜਦੋਂ ਪਕੜੀਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਸੰਤਾਪ ਆਪਣੇ ਪਿੰਡੇ 'ਤੇ ਹੰਡਾਇਆ ਅਤੇ ਭੁਗਤਿਆ। ਜੇ ਮੈਂ ਕਹਾਂ ਕਿ ਪੰਜਾਬ ਨਾਲ ਧੱਕਿਆਂ ਦੇ ਵਿਰੁੱਧ ਕੁੱਕੀ ਗਿੱਲ ਨੇ ਦਿੱਤੀ ਚੁਣੌਤੀ, ਦਰਸ਼ਕਾਂ ਨਾਲ ਮੈਂ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਕਿ ਕੁੱਕੀ ਗਿੱਲ, ਡਾਕਟਰ ਖੇਮ ਸਿੰਘ ਗਿੱਲ, ਜਿਹੜੇ ਕਿ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਰਹੇ ਹੈ, ਉਹਨਾਂ ਦੇ ਬੇਟੇ ਹੈ। ਇਤਫਾਕ ਦੇਖੋ, ਮੋਗੇ ਦੇ ਇੱਕ ਛੋਟੇ ਜਿਹੇ ਪਿੰਡ ਕਾਲੇ ਕੇ ਤੋਂ ਉੱਠ ਕੇ ਗਿੱਲ ਸਾਹਿਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣੇ ਅਤੇ ਉਹਨਾਂ ਨੇ ਪੰਜਾਬ ਦੀਆਂ ਫਸਲਾਂ ਨੂੰ ਸੰਭਾਲਿਆ ਅਤੇ ਉਹਨਾਂ ਦੇ ਬੇਟੇ ਕੁੱਕੀ ਗਿੱਲ ਪੰਜਾਬ ਦੀ ਮਾਨਵੀ ਫਸਲ ਨੂੰ ਸੰਭਾਲਣ ਦੇ ਲਈ ਆਵਾਜ਼ ਬੁਲੰਦ ਕਰ ਰਹੇ ਹੈ। 73 ਮਾਮਲਿਆਂ ਨਾਲ ਜੁੜੇ ਮੁੱਦਿਆਂ 'ਤੇ ਆਪਾਂ ਕਰਾਂਗੇ ਨਾਲ ਚਰਚਾ। ਕੁੱਕੀ ਗਿੱਲ ਜੀ, ਮੇਰੀ ਬੇਨਤੀ ਪ੍ਰਵਾਨ ਕਰਕੇ ਸਾਡੇ ਪੈਨਲ ਅਤੇ ਚੈਨਲ 'ਤੇ ਆਏ ਹੋ, ਤੁਹਾਨੂੰ ਜੀ ਆਇਆਂ ਨੂੰ ਸਵਾਗਤ ਹੈ ਤੁਹਾਡਾ। ਥੈਂਕ ਯੂ ਜੀ। ਕੁੱਕੀ ਗਿੱਲ, ਪਹਿਲਾ ਹੀ ਸਵਾਲ ਜਿੱਦਾਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਜੇ ਆਪਾਂ ਪੋਲੀਟੀਕਲ ਲੀਡਰਸ਼ਿਪ ਦੀ ਗੱਲ ਕਰੀਏ, ਇੱਕ ਬਹੁਤ ਵੱਡਾ ਖਲਾਅ ਇਸ ਵੇਲੇ ਪੰਜਾਬ 'ਚ ਨਜ਼ਰ ਆ ਰਿਹਾ, ਕੀ ਵਜ੍ਹਾ ਦੇਖਦੇ ਹੋ ਇਸ ਦੀ? ਜੀ, ਪੰਜਾਬ ਦੇ ਵਿੱਚ ਇਸ ਟਾਈਮ 'ਤੇ ਬਿਖਰੇ ਹੋਏ ਨੇ ਖਾਬ, ਬਿਖਰੇ ਹੋਏ ਆ ਅਰਮਾਨ। ਵਕਤ ਕਾ ਇਹ ਸਿਤਮ ਹੈ ਕਿ ਸੰਭਲ ਹੀ ਨਾ ਪਾਏ। ਅਸੀਂ ਮੋੜ ਮੋੜ 'ਤੇ ਸ਼ਿਕਤ ਖਾਧੀ ਆ, ਕਿਸ ਪਾਸੇ ਵੀ ਅਸੀਂ ਕੋਈ ਜਿੱਤ ਹਾਸਲ ਨਹੀਂ ਕਰ ਸਕੇ। ਜਿਹੜੀ ਸਾਨੂੰ ਅਕਾਲੀ ਦਲ ਲੀਡਰਸ਼ਿਪ 1947 ਦੇ ਵਿੱਚ ਨਹਿਰੂ ਹੁਣਾਂ ਦੀ ਝੋਲੀਆਂ 'ਚ ਪਾ ਗਈ ਸੀ, ਉਹ ਅੱਜ ਤੱਕ ਅਸੀਂ ਭਾਵੇਂ ਇਹ ਸੰਵਿਧਾਨ 'ਤੇ ਸਾਡੇ ਨੁਮਾਇੰਦਿਆਂ ਨੇ ਸਾਈਨ ਨਹੀਂ ਕੀਤੇ, ਉਹਨਾਂ ਨੂੰ ਕੋਈ ਮਾਨਤਾ ਹੀ ਨਹੀਂ ਮਿਲੀ। ਕਦੀ ਪੰਜਾਬੀ ਸੂਬਾ ਮੋਰਚਾ ਲੱਗਿਆ, ਕਦੀ ਧਰਮ ਯੁੱਧ ਮੋਰਚਾ ਲੱਗਿਆ, ਕਦੀ ਇਹਨਾਂ ਨੇ ਵਜ਼ਾਰਤਾਂ ਲੰਮਾ ਚਿਰ ਕੇਂਦਰੀ ਸਰਕਾਰਾਂ ਨਾਲ ਇਹਨਾਂ ਨੇ ਮਨਾਈਆਂ, ਲੰਮਾ ਚਿਰ ਕਾਂਗਰਸ ਪਾਰਟੀ ਦਾ ਇੱਥੇ ਰੂਲ ਰਿਹਾ।
पर कभी भी किसी ना तो सिख कौम की लीडरशिप विचों ना कांग्रेस की लीडरशिप विचों कभी यह पंजाब दे बन के अगे होके खलोए जी हूँ प्रेजेंट लीडरशिप आ आप गवर्नमेंट की उन्होंने तुम आलम आपे देख लो कि इतों का चीफ मिनिस्टर भगवंत मान जे हरियाणे वाले 10 एकड़ जमीन मंगते हरियाणे तो वह कहता सानू भी दे दो जमीन दूजे पास स्पीकर कह रहा पंजाब का कुलतार संधवा ज्ञानी जैल सिंह का पोता क्योंकि ज्ञानी जैल सिंह का नाम काले अखर च लिखा हुआ इतिहास के पोता यह कह रहा कि पंजाब चंडीगढ़ तो जॉइंट कैपीटल आ नाले चंडीगढ़ तो कोई आम मुद्दा ही नहीं है इस तरह की जो लीडरशिप अपने सामने खड़ी है जी तो फिर बड़ी घुटना अच्छ पंजाब दे वेच सानू समझ नहीं आ रहा लोगों कि असी किहड़े तर पत्तन लगीए साडे पत्तना ते आके दिल्ली दरबारियां ने कोठियां बना रही ने वो सोचते हैं कि अज पंजाब दे पानी नीवे हो गए वाकई नीवे हो गए पर यह मत ख्याल करो पंजाब एक समुंदर आ यह दोबारा भरूगा तो इन्हां दियां कोठियां इन्हां दे चबारे नाल वहा के लै जूगा। बहुत वड्डा कमेंट है तुहाडा कुकी गिल, पर मैं जो आप गल करते हैं जिदा तुसीं भी कमेंट कर रहे हो कि पंजाब की जे पिछले समय तो देखिए लगातार जिहड़ी बौणी लीडरशिप रही है पंजाब तो लहरां दा पंजाब रहा जिदा तुसीं कह रहे हैं इस पंजाब ने बहुत कुछ दिता है पर इस बौणी लीडरशिप की वजह करके असी कुछ भी हासिल नहीं कर सके। साडे दरियावां ते सवाल उठते हैं, साडी राजधानी ते सवाल उठते हैं, साडी भाषा ते सवाल उठते हैं, साडे सभ्याचार ते सवाल उठते हैं। क्यों इहो जिहा ये बौनी लीडरशिप करके होया कुकी गिल जी? ये तां होया जी कि ये जिहड़ी लीडरशिप आ इहनां नूं लोक कहिंदे कि लोक दसदे ने पंजाब दे दखांत बारे विशियां लाशां तो भुल जांदे ने ये लाशां ये उदां दी लीडरशिप आ जदों 1997 च श्रोमणी अकाली दल अंडर द लीडरशिप ऑफ सरदार प्रकाश सिंह बादल आई पावर च आफ्टर लंबे स्ट्रगल तो बाद जिन्हों तुसी काला दौर कहने हैं मैं नहीं कहता वो एक संघर्षमई दौर सीगा जिदे विच स्टेट ने उस टाइम ते वॉर्स अगेंस्ट वॉर क्राइम्स अगेंस्ट ह्यूमैनिटी किते क्राइम्स अगेंस्ट जिहड़े सीगे ह्यूमैनिटी होए वड्डे पद्धर ते ओ सी उन्हां दे काले कर्म साडा दौर जिहड़ा सी वो संघर्षमई सीगा। बिल्कुल कुकी गल, सवाल मैं कुकी गल एक सवाल जरूर क्योंकि वड्डा अहम सवाल तुसी कर रहे हो। ਆਪਾਂ ਕਾਲਾ ਦੌਰ ਇਸ ਕਰਕੇ ਕਹਿੰਦੇ ਹਾਂ ਜਦੋਂ ਆਪਾਂ ਕਾਲੇ ਕੇ ਦੀ ਗੱਲ ਕਰਦੇ ਹਾਂ, ਆਪਾਂ ਘੋਲੀਆ ਦੀ ਗੱਲ ਕਰਦੇ ਹਾਂ, ਆਪਾਂ ਦੂਜੇ ਪਿੰਡਾਂ ਦੀ ਗੱਲ ਕਰਦੇ ਹਾਂ, ਪਤਾ ਨਹੀਂ ਕਿੰਨੀਆਂ ਹੀ ਨਹਿਰਾਂ ਕਿੰਨੇ ਸੂਇਆਂ ਦੇ ਚਰਾਹਾਂ 'ਤੇ ਜਿਹੜੇ ਕਿ ਬੇਕਸੂਰ ਮਾਰੇ ਗਏ, ਝੂਠੇ ਪੁਲਿਸ ਮੁਕਾਬਲੇ ਕੀਤੇ ਗਏ, ਇਸ ਕਰਕੇ ਕਾਲਾ ਦੌਰ ਦੇ ਤੌਰ 'ਤੇ ਚੇਤੇ ਕੀਤਾ ਜਾਂਦਾ ਹੈ ਉਹ ਦੌਰ। ਮੈਂ ਉਹੀ ਦੱਸ ਰਿਹਾ ਨਾ ਜੀ ਜੀ ਕਿ 20-20 ਸਾਲ ਪਿੰਡਾਂ ਦੇ ਵਿੱਚ ਜੰਜ ਨਹੀਂ ਚੜੀ, ਅੱਜ ਵੀ ਉਹ ਮਾਪੇ ਆਪਣੇ ਬੱਚਿਆਂ ਦੀਆਂ ਲਾਸ਼ਾਂ ਲੱਭਦੇ ਫਿਰਦੇ ਆ ਵੀ ਹੈ ਕਿੱਥੇ ਆ। ਜੈਪਾਲ ਸਿੰਘ ਭੁੱਲਰ ਇੱਕ ਪੰਜਾਬ ਦਾ ਨੌਜਵਾਨ ਜਿਹੜਾ ਕਿ ਆਪਣੇ ਰਾਹਾਂ ਤੋਂ ਜੀਵਨ 'ਤੇ ਲੈ ਚੁੱਕਿਆ ਸੀ, ਉਹ ਕਹਿੰਦੇ ਕਿ ਸਾਡੇ ਸਾਹਮਣੇ ਦੀ ਗੱਲ ਆ ਕਿ ਇੱਕ ਹਵਾਲਾਤ ਵਿੱਚ ਜਦੋਂ SSP ਸੀਗਾ ਮੁਹੰਮਦ ਮੁਸਤਫਾ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਐਡਵਾਈਜ਼ਰ ਆ ਇੱਥੇ ਪਾਵਰਫੁਲ ਪੋਜੀਸ਼ਨ 'ਤੇ ਰਿਹਾ, DGP ਰਿਟਾਇਰ ਹੋਇਆ, ਉਹਦੀ ਘਰਵਾਲੀ ਮਿਨਿਸਟਰ ਰਹੀ ਆ ਪੰਜਾਬ 'ਚ, ਉਹਨੇ ਕਹਿੰਦੇ ਹਵਾਲਾਤ 'ਚੋਂ 17 ਮੁੰਡੇ ਕੱਢੇ ਸੀ ਅਤੇ 17 ਦੀ ਉੱਧਰ ਮੌਤ ਦੀ ਹੋਲੀ ਖੇਡੀ ਸੀ ਅਤੇ ਉਸ ਤੋਂ ਬਾਅਦ ਭੰਗੜੇ ਪਾਏ ਸੀ, ਗੀਤ ਸੰਗੀਤ ਹੋਇਆ ਸੀ, ਮੁੜ ਕੇ ਪੂਰੀ ਮਹਿਫਲ ਸਜਾਈ ਸੀ ਰੰਗੀਨ। ਆਹ ਤਾਂ ਬੰਦੇ ਨੇ ਜਿਹੜੇ ਇੱਦਾਂ ਦੇ ਜੁਰਮਾਂ ਵਾਲੇ ਕਾਲੇ ਦੌਰ ਵਾਲੇ ਜਿਹੜੇ ਸਾਡੇ 'ਤੇ ਅੱਜ ਵੀ ਦੁੰਦ ਲਾਉਂਦੇ ਫਿਰਦੇ ਨੇ, ਜੀ ਉਹਨਾਂ ਨੂੰ ਪੰਜਾਬੀ ਤੱਕ ਨਹੀਂ ਬੋਲਣੀ ਆਉਂਦੀ। ਬਿਲਕੁਲ ਕੁੱਕੀ ਗਿੱਲ, ਇੱਕ ਮਾਮਲੇ 'ਤੇ ਬਹੁਤ ਵੱਡੀ ਗੱਲ ਤੁਸੀਂ ਕਰ ਰਹੇ ਹੋ, ਮੈਂ ਇਹ ਵੀ ਸਵਾਲ ਲੈਣਾ ਚਾਹਾਂਗਾ ਜਿਸ ਕਾਲੇ ਦੌਰ ਦੀ ਆਪਾਂ ਗੱਲ ਕਰ ਰਹੇ ਹਾਂ। ਅਕਾਲੀ ਦਲ ਜਿਹੜਾ ਕਹਿੰਦਾ ਕਿ ਅਸੀਂ ਸੰਘਰਸ਼ ਕਰਦੇ ਰਹੇ ਹਾਂ, ਅਸੀਂ ਤਾਂ ਆਪਣੇ ਪਰਨੇ ਮੋਢਿਆਂ 'ਤੇ ਰੱਖ ਕੇ ਜੇਲ੍ਹਾਂ ਕੱਟੀਆਂ, ਪੰਜਾਬ ਦੀ ਖਾਤਰ ਲੜਾਈਆਂ ਲੜੀਆਂ, ਇਹ ਉਸੇ ਅਕਾਲੀ ਦਲ ਦੀ ਲੀਡਰਸ਼ਿਪ ਦੀ ਵਜ੍ਹਾ ਕਰਕੇ ਸਾਰਾ ਦੌਰ ਵਾਪਰਿਆ ਜਿਹਦੇ ਕਰਕੇ ਅੱਜ ਲੱਗਦਾ ਕਿ ਅਕਾਲੀ ਦਲ ਹਾਸ਼ੀਏ 'ਤੇ ਚਲਾ ਗਿਆ। ਅਕਾਲੀ ਦਲ ਜਦੋਂ ਸਿਰਜਣਾ ਹੋਈ 1920 'ਚ ਇਹਨਾਂ ਦੀ ਉਦੋਂ ਡਿਊਲ ਮੈਂਬਰਸ਼ਿਪ ਸੀਗੀ ਇੰਡੀਅਨ ਨੈਸ਼ਨਲ ਕਾਂਗਰਸ ਨਹਿਰੂ ਹੋਣਾਂ ਦੀ ਜੀ, ਕਿਉਂ ਸੀਗੀ? ਇਹਨਾਂ ਨੂੰ ਉਹਨਾਂ ਨੇ ਅੰਗਰੇਜ਼ਾਂ ਦੀ ਪੋਲਿਸੀ 'ਤੇ ਚੱਲਦੇ ਹੋਏ ਨਹਿਰੂ ਹੋਣਾਂ ਨੇ ਜਿਹੜੇ ਕਿ ਲੰਡਨ ਇੰਸ ਕਾਲਜ ਵਰਗੀਆਂ ਥਾਵਾਂ 'ਤੇ ਲਾਅ ਗ੍ਰੈਜੂਏਟ ਸੀ, ਤੁਰੇ ਫਿਰੇ ਸੀ, ਸਾਡੇ ਪੱਲੇ ਕੀ ਸੀਗਾ?
अनपढ़ लीडरशिप उन्हां नूं इन्हां ने विगलाया, जिवें अंग्रेज 1849 तो जदों उन्हां ने राज दा साडा राज खत्म होया उन्हां ने संभालिया, तां उन्हां ने पहले साडे कैदे जमा करवाए सी कि इन्हां दा सारा इतिहास अपने कब्जे च कर लो। इन्हां नूं 1920 च अकाली दल बना के नहरू हुणा ने गुरद्वारियां दे विच वाड़ता। जदों गुरद्वारा दी रिफॉर्म मूवमेंट जित्ती तां गांधी दा विचार जिहड़ा सी ओह प्रचारिया गया कि तुसीं तां जी आजादी की बहुत वड्डी पहली जंग जित ली जी, मैनू दसो भी गुरद्वारे जितने केड़ी आजादी सी, साडी आजादी तां 1849 च अंग्रेज खा गए। जिहड़ा इशू उठना चाहीदा सी 1920 च नहीं उठाया गया। अज सामने ताज़ा एग्जाम्पल अपने सामने इंडियन निजाम के सामने 215 फ्रेमवर्क अकॉर्ड होया सी नागास नाल, अज भी वो अकॉर्ड दियां फाइनल शोहां चल रही ने। इन्हां दे सत्त लीडर नागियां दे अंडर द कमांड ऑफ थुयुन गलायंग मूविया दे थले चार्टर प्लेन ना दिल्ली आए हुए, उन्हां दी गलबात चल रही आ। उन्हां दे 1837 जदों उन्हां दा इंडिपेंडेंट राज सीगा उहदियां लीहां अगे तोड़ रहे आ, उहदे ते गल हो रही आ, उन्हां दे इंडिपेंडेंट फ्लैग, उन्हां दे इंडिपेंडेंट कॉन्स्टिट्यूशन, नागा आर्मी ते करंसी ते। असी किहड़ा अकॉर्ड करके आए सी आह अकाली दल 1985 च, जिथे 42 मंगा सिख कौम दियां पंजाब दियां ये बेच के आए सी। तां ही राजीव गांधी ने अपनी बुलट प्रूफ जैकट ला के लांगोवाल नूं फड़ाती सी ते अज उस जिहड़ा ने कौम वेची पंजाब वेचिया उन्हां दियां इस अकाली दल ने अजायब घर च फोटोआं लाईआं होईआं, उन्हां दियां फोटोआं लैणीआं चाहीदियां। मैं अकाली दल दे कैडर नूं वी कहिणा जी, SGPC दे प्रेजिडेंट नूं वी कहिणा कि तुसीं इदां दे कौम दे जिन्हां ने कौम दे हित वेचे पंजाब दे हित वेचे ਉਹ ਸਾਡੇ ਅਜਾਇਬ ਘਰ ਵਿੱਚ ਉਹਨਾਂ ਦੀਆਂ ਫੋਟੋਆਂ ਲੱਗਣੀਆਂ ਚਾਹੀਦੀਆਂ। ਇੱਕ ਪਾਸੇ ਤੁਸੀਂ ਬਲਵਿੰਦਰ ਸਿੰਘ ਜਟਾਣੇ ਨੂੰ ਪਾਣੀਆਂ ਦਾ ਰਾਖਾ ਕਹਿ ਕੇ ਉਹਦੀ ਅਜਾਇਬ ਘਰ 'ਚ ਫੋਟੋ ਲਾਉਂਦੇ ਆ ਤੇ ਦੂਜੇ ਪਾਸੇ ਤੁਸੀਂ ਉਹਦੀ ਫੋਟੋ ਲਾਉਣੇ ਆ ਜਿਨ੍ਹਾਂ ਨੇ ਸਾਡੇ ਹਿੱਤ ਵਿੱਚ। ਇਸ ਸ਼੍ਰੋਮਣੀ ਅਕਾਲੀ ਦਲ ਦਾ ਆਹ ਹਾਲ ਆ ਕਿ ਨਾ ਤਾਂ ਊਠ ਤੋਂ ਲੈਲਾ ਥੱਲੇ ਉਤਰਨੀ ਆ ਤੇ ਨਾ ਮਜਨੂਆਂ ਨੇ ਇਹਦਾ ਸਾਥ ਛੱਡਣਾ, ਪਿੱਛਾ ਛੱਡਣਾ, ਕਿਉਂਕਿ ਹੁਣ ਅਕਾਲੀ ਦਲ ਦੀ ਗਾਥਾ ਲੈਲਾ ਮਜਨੂੰ ਵਰਗੀ ਹੋਊਗੀ। ਇਹ ਤਾਂ ਉਹਨਾਂ ਦੇ ਇਤਿਹਾਸ ਨੂੰ ਵੀ ਫਿੱਕਾ ਪਾਉਣ ਲੱਗ ਗਏ, ਕਿਉਂਕਿ ਆਪਣੇ ਹਿੱਤਾਂ ਤੋਂ ਲੈ ਗਏ, ਪੰਜਾਬ ਦੇ ਇਹ ਇਸ਼ੂਸ ਤੋਂ ਲੈ ਗਏ। ਜਦੋਂ ਇਹ ਪਾਰਲੀਮੈਂਟ 'ਚ ਬੈਠੇ ਨੇ, ਇਹਨਾਂ ਦਾ ਜਿਹੜਾ 1967 'ਚ ਮੈਨੀਫੈਸਟੋ ਆਇਆ ਸੀ, ਇਹਨਾਂ ਨੇ ਸਪੈਸ਼ਲ ਸਟੈਟਸ ਮੰਗਿਆ ਸੀ ਕਸ਼ਮੀਰ ਵਾਂਗੂ, ਅਤੇ ਅੱਜ ਉਹੀ 2019 'ਚ ਇਹੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਉਹਨਾਂ ਨੇ ਜਾ ਕੇ 2019 ਚ ਮੋਦੀ ਹੁਣਾਂ ਦੀ ਸ਼ਹੀ ਦੇ ਵਿੱਚ ਸ਼ਹੀ ਪਾਈ ਸੀ ਕਿ ਬਹੁਤ ਵਧੀਆ ਕੀਤਾ ਜਿਹੜਾ ਕਸ਼ਮੀਰ ਦਾ ਸਪੈਸ਼ਲ ਸਟੇਟਸ ਖੋਲਿਆ, ਸੂਬੇ ਨੂੰ ਯੂਨੀਅਨ ਟੈਰੀਟਰੀ ਬਣਾਤਾ। ਬਿਲਕੁਲ, ਜਦੋਂ 50 ਕਿਲੋਮੀਟਰ ਤੱਕ BSF ਪੰਜਾਬ ਚ ਐਂਟਰ ਹੋਈ ਵੈਲਕਮ ਕੀਤਾ, ਜਦੋਂ ਕਿਸਾਨਾਂ ਦੇ ਕਾਨੂੰਨ ਬਣੇ ਉਹਦੇ ਹੱਕ ਛੜੇ, ਇਹਨਾਂ ਦੀ ਆਪਦੀ ਘਰ ਵਾਲੀ ਬੀਬੀਆ ਹਰਸਿਮਰਤ ਬਾਦਲ ਉਦੋਂ ਕੈਬਨਿਟ ਮੰਤਰੀ ਸੀ, ਜਦੋਂ ਡੈਮ ਸੇਫਟੀ ਐਕਟ ਬਣਿਆ ਸਾਡੇ ਡੈਮ ਖੋਲੇ ਸਾਡੇ ਤੋਂ ਭਾਖੜਾ ਖੋਲਿਆ ਉਦੋਂ ਵੀ ਕੈਬਨਿਟ ਦੇ ਵਿੱਚ ਉਹ ਮੰਤਰੀ ਸੀ। ਕੁੱਕੀ ਗੱਲ ਬਿਲਕੁਲ, ਜਦੋਂ ਬਿਲਕੁਲ ਅਕਾਲੀ ਦਲ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੈ ਜੋ ਅਕਾਲੀ ਦਲ ਦੀ ਗਾਥਾ ਹੈਗੀ ਹੈ, ਪਰ ਪੰਜਾਬੀਆਂ ਨੇ ਜਿਹੜਾ ਹੁਣ ਕਹਿੰਦੇ ਕਿ ਬਦਲਾਵ ਲਿਆਂਦਾ, ਜਿਹੜੇ ਲੋਕ ਰੰਗਲੇ ਪੰਜਾਬ ਦੀ ਗੱਲ ਕਰਦੇ ਆ, 92 ਸੀਟਾਂ ਲੈ ਕੇ ਆਏ ਆ, ਆਪਾਂ ਉਸੇ ਮੁੱਦੇ 'ਤੇ ਹੀ ਗੱਲ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹਿਬਲ ਕਲਾਂ ਗੋਲੀ ਕਾਂਡ, ਤਾਂ ਉਸੇ ਮਾਮਲੇ ਵਿੱਚ ਲੈ ਕੇ ਜਦੋਂ ਮੋਰਚੇ 'ਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਨਤਮਸਤਕ ਹੋ ਕੇ ਕਿਹਾ ਗਿਆ ਕਿ 1.5 ਮਹੀਨੇ 'ਚ ਨਿਆਂ ਅਤੇ ਇਨਸਾਫ ਮਿਲੇਗਾ, ਅੱਜ ਵੀ ਨਿਆਂ ਅਤੇ ਇਨਸਾਫ ਲਈ ਉਹ ਲੋਕ ਲੜ ਰਹੇ ਆ, ਕੀ ਲੱਗਦਾ ਕਿ ਬੇਭਰੋਸਗੀ ਦਾ ਆਲਮ ਚਾਰ ਚਫੇਰੀ ਹੈ? ਇਹ ਜਿਹੜੀ ਪ੍ਰੈਜੈਂਟ ਨਿਜ਼ਾਮ ਆ ਨਾ ਪੰਜਾਬ ਦਾ ਅੰਡਰ ਦਾ ਕਮਾਂਡ ਆਫ ਚੀਫ ਮਿਨਿਸਟਰ ਭਗਵੰਤ ਮਾਨ, ਜਿਹਨੂੰ ਸੁਪਰੀਮੋ ਅਰਵਿੰਦ ਕੇਜਰੀਵਾਲ ਚਲਾ ਰਿਹਾ, ਰਾਘਵ ਚੱਡੇ ਵਰਗੇ ਕੱਲ ਦੇ ਜਵਾਕ ਅੱਜ ਪੰਜਾਬ ਦੇ ਮਾਲਕ ਬਣੇ ਬੈਠੇ ਆ, ਇਹ ਉਹ ਨਿਜ਼ਾਮ ਆ ਜਿਨ੍ਹਾਂ ਨੂੰ ਸਤਿੰਦਰ ਜੈਨ ਜਿਹੜਾ ਇਹਨਾਂ ਦਾ ਮੰਤਰੀ ਦਿੱਲੀ 'ਚ ਫੜਿਆ ਹੋਇਆ, ਉਹਦੀਆਂ ਜਿਸ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਸਭ ਦੇ ਸਾਹਮਣੇ ਆ, ਅਤੇ ਉਹਦੇ 'ਤੇ ਇੰਨੇ ਸੀਰੀਅਸ ਕਰਪਸ਼ਨ ਦੇ ਦੋਸ਼ ਲੱਗੇ ਆ, ਜਿਹਨੂੰ ਬੇਲ ਨਹੀਂ ਮਿਲਣੀ 6 ਮਹੀਨੇ ਹੋ ਚੱਲੇ ਆ, ਉਹਨੂੰ ਇਹ ਆਪਣਾ ਅੱਜ ਦਾ ਭਗਤ ਸਿੰਘ ਦੱਸ ਰਿਹਾ, ਸ਼ਹੀਦ ਏ ਆਜ਼ਮ ਭਗਤ ਸਿੰਘ। ਤੁਸੀਂ ਆਪੇ ਦੇਖ ਲਓ ਕਿ ਇਹ ਕਿੱਦਾਂ ਦਾ ਨਿਜ਼ਾਮ।
ਜਿਹੜਾ ਸਪੀਕਰ 1.5 ਮਹੀਨੇ ਦਾ ਸਮਾਂ ਲੈ ਕੇ ਆਇਆ ਸੀ ਬਹਿਬਲ ਕਲਾਂ, ਉਹ ਅੱਜ ਆਪਣਾ ਕੀ ਮੋਰਲ ਗਰਾਊਂਡਸ ਤੇ ਰਿਜ਼ਾਈਨ ਕਰ ਗਿਆ, ਜਿਹਨੂੰ ਚੰਡੀਗੜ੍ਹ ਦੀ ਅਹਿਮੀਅਤ ਨਹੀਂ ਪਤਾ ਪੰਜਾਬ ਦੇ ਹੱਕਾਂ ਲਈ, ਉਹ ਬੰਦੇ ਸਾਡੇ ਅੱਜ ਮਾਲਕ ਬਣੇ ਬੈਠੇ ਆ। ਇਹਨਾਂ ਨੇ ਸਾਡੇ ਕੰਢਿਆਂ ਤੇ ਲਿਆ ਕੇ ਦਿੱਲੀ ਦਰਬਾਰੀਆਂ ਨੂੰ ਬਿਠਾਤਾ। ਮਤ ਖਿਆਲ ਕਰਿਓ, ਪੰਜਾਬ ਦਾ ਪਾਣੀ ਨੀਵਾਂ ਹੋਇਆ, ਮੁੱਕਿਆ ਨਹੀਂ ਗਾ, ਇਹ ਦੁਬਾਰਾ ਸਮੁੰਦਰ ਭਰਨਗੇ। ਕੁਕੀ ਗੱਲ ਬਿਲਕੁਲ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦਾ ਪਾਣੀ ਮੁੱਕਿਆ ਨਹੀਂ, ਦੁਬਾਰਾ ਸਮੁੰਦਰ ਭਰਨਗੇ। ਇਸ ਮਾਮਲੇ 'ਤੇ ਜਿੱਦਾਂ ਆਪਾਂ ਸਵਾਲ ਲੈ ਰਹੇ ਹਾਂ, ਹੁਣ ਆਪਾਂ ਆਪ ਦੀ ਗੱਲ ਤੁਸੀਂ ਕਰ ਰਹੇ ਸੀ, ਇੱਕ ਸਵਾਲ ਮੈਂ ਹੋਰ ਲੈਣਾ ਚਾਹਾਂਗਾ। ਪੰਜਾਬੀਆਂ ਨਾਲ ਰੁਜ਼ਗਾਰ ਦੀ ਗੱਲ ਕਰ ਲਈਏ, ਨਸ਼ੇ ਮੁਕਤੀ ਦੀ ਗੱਲ ਕਰ ਲਈਏ, ਬੇਅਦਬੀ ਦੇ ਮੁੱਦੇ ਦੀ ਗੱਲ ਕਰ ਲਈਏ, ਇੱਦਾਂ ਹੀ ਦੂਜੇ ਵਾਅਦਿਆਂ ਦੀ ਗੱਲ ਕਰ ਲਈਏ, ਕਿਸਾਨੀ ਮਾਮਲਿਆਂ ਦੀ ਗੱਲ ਕਰ ਲਈਏ, ਵੱਡੇ ਵੱਡੇ ਵਾਅਦੇ ਕੀਤੇ ਗਏ, ਉਹਨਾਂ ਵਾਅਦਿਆਂ ਦੀ ਪੂਰਤੀ ਲਈ ਹੁਣ ਲੋਕਾਂ ਨੂੰ ਲੜਨਾ ਪੈ ਰਿਹਾ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਵਾਅਦੇ ਜਿਹੜੇ ਪਹਿਲਾਂ ਵੀ ਕੀਤੇ ਜਾਂਦੇ ਰਹੇ ਸੀ ਅਤੇ ਹੁਣ ਵੀ ਉਹੀ ਦੌਰ ਆ ਪੰਜਾਬ ਦੇ ਅੰਦਰ? ਬਿਲਕੁਲ, ਜਿੱਦਾਂ ਦਾ ਆਪਾਂ ਕੱਲ੍ਹ ਵਰਤਾਰਾ ਸੰਗਰੂਰ 'ਚ ਦੇਖਿਆ, ਕਿਸ ਤਰ੍ਹਾਂ ਉਹਨਾਂ ਵਿਚਾਰੇ ਜਿਹੜੇ ਖੇਤ ਮਜ਼ਦੂਰ ਨੇ, ਉਹਨਾਂ ਤੋਂ ਕਿਵੇਂ ਅੰਨਾ ਲਾਠੀਚਾਰਜ ਕੀਤਾ ਪੁਲਿਸ ਨੇ, ਕਾਹਦੇ ਲਈ ਕੀਤਾ? ਉਹਨਾਂ ਦਾ ਇੱਕ ਕਾਨੂੰਨ ਬਣਿਆ ਸੀ ਪਿਛਲੇ ਸਾਲ ਅੰਡਰ ਦਾ ਕਮਾਂਡ ਆਫ ਕੈਪਟਨ ਅਮਰਿੰਦਰ ਸਿੰਘ, ਕਿ ਜਿੰਨੀ ਪੰਚਾਇਤੀ ਜ਼ਮੀਨ ਆ ਉਹਦੇ 'ਚੋਂ 33% ਹਿੱਸਾ ਸਸਤੇ ਰੇਟ 'ਤੇ ਜਿਹੜੇ ਪਛੜੇ ਸ਼੍ਰੇਣੀਆਂ ਦੇ ਲੋਕ ਨੇ ਉਹਨਾਂ ਨੂੰ ਉਹ ਪੈਲੀ ਦਿੱਤੀ ਜਾਊਗੀ। ਉਹ ਮਾਰਚ 10 ਵਿੱਚ ਉਹ ਕਾਨੂੰਨ ਜਿਹੜਾ ਸੀ ਲੈਪਸ ਹੋ ਗਿਆ, ਅਤੇ ਜਿਹੜੀ ਪ੍ਰੈਜੈਂਟ CM ਭਗਵੰਤ ਮਾਨ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਦੁਬਾਰਾ ਉਹ ਕਾਨੂੰਨ ਲਾਗੂ ਕਰਾਂਗੇ। ਉਹ ਲੰਮੇ ਚਿਰ ਤੋਂ ਕਿਸਾਨ ਮਜ਼ਦੂਰ ਜਿਹੜੇ ਨੇ ਉਹ ਸੰਘਰਸ਼ ਕਰ ਰਹੇ ਨੇ, ਉਸ ਚੀਜ਼ ਦਾ ਉਹ ਹੱਕ ਮੰਗਣ ਆਏ ਸੀ ਕੱਲ੍ਹ, ਅਤੇ ਉਹਨਾਂ ਨੂੰ ਹੱਕ 'ਚ ਕੀ ਦਿੱਤਾ ਇਹਨਾਂ ਨੇ? ਇਹਨਾਂ ਦੀ ਪੁਲਿਸ ਨੂੰ ਪੁਰਾਣਾ ਮੂੰਹ ਨੂੰ ਖੂਨ ਲੱਗਿਆ ਹੋਇਆ, ਨਿਹੱਕੇ ਨੌਜਵਾਨਾਂ ਦਾ, ਸਿੱਖ ਨੌਜਵਾਨਾਂ ਦਾ। ਇਹਨਾਂ ਦੇ ਪੁਲਿਸ ਰਿਫੋਰਮਸ, ਇਹਨਾਂ ਨੂੰ ਲਾਈਸੈਂਸ ਨਾ ਚੈੱਕ ਕਰੋ। ਮੈਂ DGP ਗੌਰਵ ਯਾਦਵ ਨੂੰ ਵੀ ਕਹਿੰਦਾ, ਪਹਿਲੇ ਆਪਣੀ ਪੁਲਿਸ ਚੈੱਕ ਕਰੋ। ਤੁਹਾਡੇ DIG ਅੰਦਰ ਆ ਆਸ਼ੀਸ਼ ਕਪੂਰ, ਤੁਹਾਡੇ ਇੱਕ DIG IG ਇੰਦਰਬੀਰ ਸਿੰਘ ਅਤੇ ਫਿਰੋਜ਼ਪੁਰ 'ਚ ਦੋਸ਼ ਲੱਗ ਰਿਹਾ ਕਿ ਆਪਣੇ ਹੀ ਸਬ ਇੰਸਪੈਕਟਰ ਤੋਂ ਉਹ ਫਰੌਤੀ ਲੈ ਰਿਹਾ ਡਰੱਗ ਮਾਮਲਿਆਂ 'ਚ। ਤੁਹਾਡੀ ਸਪੈਸ਼ਲ ਟਾਸਕ ਫੋਰਸ ਦਾ AIG 10 ਪੁਲਿਸ ਮੁਲਾਜ਼ਮ CBI ਦੇ ਕੇਸ ਦੇ ਵਿੱਚ ਉਲਝੇ ਹੋਏ ਆ, ਝੂਠੇ ਡਰੱਗ ਦੇ ਕੇਸ ਪਾਉਣ ਕਰਕੇ। ਤੁਹਾਡੀ ਫਲੋਰ ਅਕੈਡਮੀ ਦੇ 8 ਮੁਲਾਜ਼ਮ ਡਰੱਗ ਟ੍ਰੇਡ ਦੇ ਵਿੱਚ ਸਾਹਮਣੇ ਆਏ, ਉਹ ਇਸ਼ੂਸ ਕਿੱਥੇ ਨੇ? ਪਹਿਲੇ ਆਹ ਜਵਾਬ ਦਿਓ ਜੀ। ਪੁਲਿਸ ਰਿਫੋਰਮ ਹੋਣੇ ਚਾਹੀਦੇ ਆ, ਦਿਸ ਸ਼ੁੱਡ ਬੀ ਦਾ ਪ੍ਰਾਇਓਰਟੀ ਆਫ ਪੁਲਿਸ, ਨਾ ਕਿ ਜਿਹੜੇ ਲੋਕਾਂ ਕੋਲ ਸਵੈ ਰੱਖਿਆ ਲਈ ਹਥਿਆਰ ਆ ਤੁਸੀਂ ਉਹ ਖੋਂਦੇ ਫਿਰੋ ਜੀ। ਬਿਲਕੁਲ, ਆਪਾਂ ਪੁਲਿਸ ਪ੍ਰਸ਼ਾਸਨ ਦੀ ਸੁਧਾਰ ਦੀ ਗੱਲ ਕਰਦੇ ਹਾਂ। ਕੁਕੀ ਗੇਲ ਇੱਕ ਹੋਰ ਬਹੁਤ ਵੱਡਾ ਮੁੱਦਾ ਇਹਨਾਂ ਦਿਨਾਂ 'ਚ ਬਣਿਆ, ਉਹ ਹੈ ਧਰਮ ਪਰਿਵਰਤਨ ਦਾ, ਕਿਉਂਕਿ ਸਿੱਧੇ ਤੌਰ 'ਤੇ ਇਸ ਮਾਮਲੇ ਦਾ ਪੰਜਾਬ ਨਾਲ ਵੀ ਸੰਬੰਧ ਹੈ। ਕੇਂਦਰ ਲਗਾਤਾਰ ਕਹਿ ਰਿਹਾ ਕਿ ਜੀ ਇਸ ਮੁੱਦੇ 'ਤੇ ਅਸੀਂ ਕਾਨੂੰਨ ਬਣਾਵਾਂਗੇ। ਜਿਹੜੇ ਅਕਾਲੀ ਦਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਅਕਾਲੀ ਦਲ ਨੇ ਬਹੁਤ ਜਲਦੀ ਕੀਤੀ ਇਸ ਮਾਮਲੇ 'ਚ ਕਹਿਣ ਲਈ ਕਿ ਤੁਸੀਂ ਕਾਨੂੰਨ ਬਣਾਓ, ਸਹੀ, ਅਸੀਂ ਇਸ ਮਾਮਲੇ ਤੁਹਾਡੇ ਨਾਲ ਹੈ। ਕੀ ਇਹ ਧਰਮ ਪਰਿਵਰਤਨ ਦੀ ਗੱਲ ਪੰਜਾਬ ਜੀ ਦੀ? ਤੁਸੀਂ ਪੰਜਾਬ ਦੀ ਗਾਥਾ ਦੀ ਗੱਲ ਕੀਤੀ ਹੈ, ਪੰਜਾਬ ਐਡਾ ਮਜ਼ਬੂਤ ਸੂਬਾ ਹੈ, ਇਹ ਸੂਬੇ ਦੇ ਅੰਦਰ ਧਰਮ ਪਰਿਵਰਤਨ ਵਰਗੀ ਕੋਈ ਐਡਾ ਵੱਡਾ ਖਦਸ਼ਾ ਹੈ ਕਿ ਧਰਮ ਪਰਿਵਰਤਨ ਹੋ ਰਿਹਾ? ਜਗਤਾਰ ਜੀ, ਅਸੀਂ ਰੱਖਿਆ ਸੀ ਤਸੱਵਰ ਖੁੱਲ ਮਿਲ ਵਰਤਨ ਦਾ, ਆਲੇ ਦੁਆਲੇ ਦੀ ਹਵਾ ਇਹ ਵੀ ਸਮੇਟ ਲੈ ਗਈ ਇਹਨਾਂ ਦੇ ਆਹ ਫਾਲਸ ਖਾਦਸੇ, ਝੂਠੇ ਖਾਦਸੇ ਕਿ ਸਿੱਖ ਕੌਮ ਨੂੰ ਅੱਜ ਕਿਸੇ ਪਰਿਵਰਤਨ ਦਾ ਡਰ ਆ। ਸਿੱਖ ਕੌਮ ਤਾਂ ਉਦੋਂ ਨਹੀਂ ਮੁੱਕੀ ਜਦੋਂ ਇਹਨਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਝੋਲੀਆਂ 'ਚ ਬੱਚੇ ਆਪਣੇ ਕਟਵਾ ਕੇ ਮਾਵਾਂ ਆਪਣੀ ਝੋਲੀਆਂ 'ਚ ਹੱਸ ਕੇ ਪਵਾ ਲੈਂਦੀਆਂ ਸੀ। ਅੱਜ ਜਦੋਂ ਅੰਗਰੇਜ਼ਾਂ ਦਾ ਰਾਜ ਰਿਹਾ ਉਦੋਂ ਕੀ ਪਰਿਵਰਤਨ ਹੋ ਗਿਆ ਸਾਡਾ? ਭਾਵੇਂ ਸਾਡਾ ਮਹਾਰਾਜੇ ਦਾ ਧਰਮ ਪਰਿਵਰਤਨ ਕਰਤਾ ਸੀ, ਕਪੂਰਥਲੇ ਦਾ ਮਹਾਰਾਜ ਆਪਣੇ ਆਪ ਕ੍ਰਿਸਚੈਨਿਟੀ ਨੂੰ ਅਪਣਾ ਚੁੱਕਿਆ ਸੀ, ਇਹ ਜਿਹੜੇ RSS ਦੇ ਏਜੰਡੇ ਹੁਣ ਇਹ ਇਹਨਾਂ ਦੇ ਵੱਡੇ ਲੀਡਰ ਮਹੇਸ਼ਿੰਦਰ ਗਰਿਆ ਰੌਲਾ ਪਾਉਂਦੇ ਨੇ ਲਾਲਪੁਰੇ ਹੁਣਾਂ ਅੱਗੇ ਕਿ ਜੀ ਦੇਖੋ RSS ਦੀ ਦਖਲ ਅੰਦਾਜ਼ੀ ਹੋ ਰਹੀ ਆ, BJP ਦੀ ਦਖਲ ਅੰਦਾਜ਼ੀ ਹੋ ਰਹੀ ਆ। ਜਦੋਂ 25 ਸਾਲ ਕੀ 1967 ਤੋਂ ਤੁਸੀਂ ਜਨਸੰਘ ਨਾਲ ਰਹੇ ਜੀ, ਕਦੀ ਤੁਸੀਂ ਰਹੇ ਕਮਲ ਨਾਲ, ਕਦੀ ਤੁਸੀਂ ਰਹੇ ਦੀਵੇ ਨਾਲ। ਪਹਿਲੇ ਜਨਸੰਘ ਦਾ ਨਿਸ਼ਾਨ ਚਿੰਨ੍ਹ ਹੁੰਦਾ ਸੀ ਦੀਵਾ, ਹੁਣ ਹੈਗਾ ਕਮਲ। ਉਦੋਂ ਤੁਹਾਡੀ ਦਖਲ ਅੰਦਾਜ਼ੀ ਕਿੱਥੇ ਸੀ? ਅੱਜ ਵੀ ਤੁਹਾਡੇ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਨਵੀਂ ਬਣਾਈ ਆ,
ਉਹਦੇ ਤੁਸੀਂ ਹਿੰਦੂ ਚਿਹਰੇ ਲਿਆਂਦੇ ਆ। ਮੈਂ ਕਹਿੰਦਾ ਅਸੀਂ ਤਾਂ ਖੁੱਲ ਮਿਲ ਕੇ ਵਰਤਣ ਦਾ ਤਸੱਵਰ ਰੱਖ ਕੇ ਚੱਲੇ ਆ, ਪਰ ਕੀ ਉਹ ਜਵਾਬ ਲੈ ਕੇ ਦੇਣਗੇ ਇਸੇ ਬੀਜੇਪੀ ਦੇ ਚਿਹਰਿਆਂ ਤੋਂ ਕਿ ਜਦੋਂ ਪੰਜਾਬੀ ਲੈਂਗੁਏਜ ਦਾ ਸਵਾਲ ਆਇਆ, ਪੰਜਾਬ ਦੇ ਹੱਕਾਂ ਦੀ ਗੱਲ ਹੋਈ, ਸਿੱਖ ਕਾਰਨੇਜ ਹੋਈ, ਇੰਡੀਅਨ ਆਰਮੀ ਦਾ ਅਟੈਕ ਹੋਇਆ, ਇਹ ਇਹਨਾਂ ਦੀ ਭਾਈਵਾਲ ਪਾਰਟੀ ਦੀਆਂ ਲਕਸ਼ਮੀ ਕਾਂਤਾ ਚਾਵਲਾ ਵਰਗੀਆਂ, ਬਲਦੇਵ ਪ੍ਰਕਾਸ਼ ਵਰਗੇ, ਹਰਬੰਸ ਲਾਲ ਖੰਨੇ ਵਰਗੇ ਲੱਡੂ ਵੰਡਦੇ ਫਿਰਦੇ ਸੀ। ਹਰਬੰਸ ਲਾਲ ਖੰਨਾ ਉਹ ਸ਼ਖਸ ਆ ਜਿਹਨੇ ਦਰਬਾਰ ਸਾਹਿਬ ਦਾ ਮਾਡਲ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਜਾ ਕੇ ਭੰਨਿਆ ਸੀ। ਇਹ ਨੇ ਹੇਟ ਕਲਚਰ। ਕਦੀ ਇਹ ਜਿਹੜੇ ਨੌਜਵਾਨ ਬਹਿਬਲ ਕਲਾਂ ਸ਼ਹੀਦ ਹੋਏ, ਕਦੀ ਉਹਨਾਂ ਦੇ ਘਰਾਂ 'ਚ ਗਏ? ਜਦੋਂ ਉਹ ਅੰਮ੍ਰਿਤਸਰ ਓ ਮੈਕਸ ਹੋਸਪਿਟਲ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਗਏ ਤਾਂ ਨਾਲ ਦੇ ਕਮਰੇ ਵਿੱਚ ਸਰਦਾਰ ਤਰਲੋਕ ਸਿੰਘ, ਜਿਹੜੇ ਕਿ ਸ਼ਹੀਦ ਸਰਦਾਰ ਸਵੰਤ ਸਿੰਘ ਦੇ ਫਾਦਰ ਨੇ, ਉਹ ਉੱਥੇ ਹਾਰਟ ਪ੍ਰੋਬਲਮ ਕਰਕੇ ਦਾਖਲ ਸੀ। ਇਹਨਾਂ ਨੂੰ ਕਿਹਾ ਵੀ ਗਿਆ ਇਹਨਾਂ ਦੇ ਏਡਸ ਵੱਲੋਂ ਕਿ ਆਪਾਂ ਉਹਨਾਂ ਦਾ ਪਤਾ ਲੈ ਚੱਲੀਏ। ਇਹ ਕਹਿੰਦੇ ਇਹਨਾਂ ਨੇ ਉਹ ਗੱਲ ਵੱਲ ਨੂੰ ਧਿਆਨ ਹੀ ਨਹੀਂ ਦਿੱਤਾ। ਅੱਜ ਇਹ ਸਰਪ੍ਰਸਤ ਨੇ ਅਕਾਲੀ ਦਲ ਦੇ। ਕੁੱਕੀ ਗੱਲ ਬਿਲਕੁਲ, ਜਦੋਂ ਆਪਾਂ ਗੱਲ ਕਰਦੇ ਹਾਂ ਸਰਪ੍ਰਸਤੀ ਦੀ, ਕੀ ਜਿਹੜਾ ਖਲਾਅ ਪੈਦਾ ਹੋਇਆ, ਇਸੇ ਖਲਾਅ 'ਚੋਂ ਹੀ ਲੱਗਦਾ ਹੈ ਕਿ ਅੰਮ੍ਰਿਤਪਾਲ ਦਾ ਵੀ ਇੱਕ ਵਾਰ ਨਜ਼ਰ ਆ ਰਿਹਾ ਇਸ ਵੇਲੇ ਪੰਜਾਬ 'ਚ। ਮੇਰਾ ਖਿਆਲ ਜਦੋਂ ਐਮਟੀਨੈਸ ਹੋਵੇ ਨਾ, ਉਹਦੇ 'ਚ ਬੁਨਿਆਦ ਪ੍ਰਸਤੀ ਦੀ, ਫੰਡਾਮੈਂਟਲਿਜ਼ਮ ਦੀ ਪੋਲਿਟਿਕਸ ਆ ਜਾਂਦੀ ਆ, ਕਿਉਂਕਿ ਧਰਮ ਇੱਕ ਇੱਦਾਂ ਦਾ ਪ੍ਰਵਚਨ ਆ ਭਾਰਤ ਦੀ ਪੋਲਿਟਿਕਸ ਜਾਂ ਭਾਰਤ ਦੀ ਸਮਾਜ ਦੇ ਵਿੱਚ ਕਿ ਦੇ ਲੈਟ ਰਿਲੀਜਨ ਕੈਰੀ ਆਲ ਦੇਅਰ ਬਰਡਨਸ ਆਫ ਲਾਈਫ, ਕਿ ਧਰਮ 'ਤੇ ਹੀ ਸਭ ਕੁਝ ਛੱਡ ਦਿੰਦਾ। ਧਰਮ ਉਦੋਂ ਆਉਂਦਾ ਜਦੋਂ ਤੁਹਾਡੀਆਂ ਆਪ ਦੀਆਂ ਕੋਈ ਕਿਸੇ ਤਰ੍ਹਾਂ ਦੀਆਂ ਸੋਚਾਂ ਖਤਮ ਹੋ ਜਾਂਦੀਆਂ। ਅੱਜ ਯੂਰਪ ਕਿਉਂ ਕਿਉਂ ਤਰੱਕੀ ਕਰ ਰਿਹਾ, ਕਿਉਂ ਨੰਬਰ 1 ਕੰਟੀਨੈਂਟ ਮੰਨਿਆ ਜਾ ਰਿਹਾ ਦੁਨੀਆ ਦਾ? ਕਿਉਂਕਿ ਉੱਥੇ ਜਿਹੜਾ ਧਰਮ ਇਸ ਤਰ੍ਹਾਂ ਦੀ ਪ੍ਰਕਿਰਿਆ, ਬੁਨਿਆਦ ਪ੍ਰਸਤੀ, ਫੰਡਾਮੈਂਟਲਿਜ਼ਮ, ਉੱਥੇ ਸਾਰਾ ਕੁਛ 70% ਤੋਂ ਉੱਤੇ ਜਿਹੜੀ ਪਾਪੂਲੇਸ਼ਨ ਹੈ ਇਸ ਚੀਜ਼ ਤੋਂ ਮੂੰਹ ਮੋੜ ਚੁੱਕੀ ਆ। ਉੱਥੇ ਗਿਆਨ ਦਾ ਪ੍ਰਸਾਰ, ਵਿਚਾਰਾਂ ਦਾ ਪ੍ਰਸਾਰ, ਖੁੱਲੀਆਂ ਡਿਬੇਟਸ ਨੇ। ਨੋ ਡਾਊਟ ਕਿ ਰਾਈਟ ਵਿੰਗ ਫੋਰਸਿਸ ਇਟਲੀ ਦੇ ਵਿੱਚ ਥੋਟ ਆਈ ਆ, ਇਸੇ ਤਰ੍ਹਾਂ ਹੰਗਰੀ 'ਚ ਆਈ ਆ, ਇਸੇ ਤਰ੍ਹਾਂ ਟੂ ਸਮ ਐਕਸਟੈਂਟ ਸਵੀਡਨ 'ਚ ਆਈ ਆ, ਪਰ ਔਨ ਦੀ ਹੋਲ ਜੇ ਤੁਸੀਂ ਦੇਖੋ ਯੂਰਪ ਨੂੰ ਇੱਕ ਬਹੁਤ ਪੀਸਫੁਲ ਕੰਟੀਨੈਂਟ ਮੰਨਿਆ ਜਾ ਰਿਹਾ ਐਂਡ ਮੋਸਟ ਪ੍ਰੋਗਰੈਸਿਵ। ਜੇ ਦੁਨੀਆ ਦਾ ਕੋਈ ਇੰਡੈਕਸ ਲੈ ਲਓ, ਚਾਹੇ ਡੈਮੋਕ੍ਰੇਸੀ ਇੰਡੈਕਸ ਲੈ ਲਓ, ਚਾਹੇ ਪ੍ਰੈਸ ਇੰਡੈਕਸ ਫਰੀਡਮ ਦਾ ਲੈ ਲਓ, ਚਾਹੇ ਹੈਪੀਨੈਸ ਇੰਡੈਕਸ ਲੈ ਲਓ, ਚਾਹੇ ਗਵਰਨੈਂਸ ਇੰਡੈਕਸ ਲੈ ਲਓ, ਚਾਹੇ ਰਿਲੀਜੀਅਸ ਫਰੀਡਮ ਦਾ ਇੰਡੈਕਸ ਲੈ ਲਓ, ਇਹਨਾਂ ਸਾਰੇ ਇੰਡੈਕਸ ਦੇ ਵਿੱਚ ਇੰਡੀਆ ਫੇਲ ਹੋ ਰਿਹਾ। ਇੰਡੀਆ ਨੂੰ US ਨੇ ਹੁਣ ਜਿਹੜੀ ਤਾਜ਼ਾ ਰਿਪੋਰਟ ਲਿਆਂਦੀ ਆ ਔਨ ਇੰਟਰਨੈਸ਼ਨਲ ਰਿਲੀਜੀਅਸ ਫਰੀਡਮ, ਉਹਦੇ 'ਚ ਇੰਡੀਆ ਨੂੰ ਕਿਹਾ ਇਟਸ ਏ ਕੰਟਰੀ ਆਫ ਪਰਟੀਕੁਲਰ ਕੰਸਰਨ, ਜਿੱਥੇ ਡੈਮੋਕ੍ਰੇਸੀ ਸਲਿੱਪ ਕਰਕੇ ਆਟੋਕ੍ਰੈਸੀ ਦੇ ਵਿੱਚ ਤਬਦੀਲ ਹੋ ਰਹੀ ਆ, ਇੱਥੇ ਇੱਕ ਵਿਅਕਤੀਗਤ ਪੂਜਾ ਹੋ ਰਹੀ ਆ। ਜਿਹੜੇ ਇੰਡੀਆ ਦੇ ਰਜੀਮ ਦੇ ਲੀਡਰਸ ਨੇ ਉਹ ਓਪਨਲੀ ਧਰਮ ਨੂੰ ਫਲੌਂਟ ਕਰ ਰਹੇ ਨੇ ਜੀ। ਪੰਜਾਬ ਦੀ ਜਿਹੜੀ ਆਪ ਦਾ ਸੁਪਰੀਮੋ ਆ, ਉਹ ਨੋਟਾਂ ਤੇ ਲਕਸ਼ਮੀਆਂ ਜਾਂ ਦੇਵੀਆਂ ਦੇਵਤਿਆਂ ਦੀਆਂ ਫੋਟੋ ਲਿਆਉਣਾ ਚਾਹੁੰਦਾ ਜੀ। ਕੁੱਕੀ ਗਿੱਲ, ਪੰਜਾਬ ਦੇ ਮੁੱਦੇ 'ਤੇ ਹੀ ਮੈਂ ਆਖਰੀ ਸਵਾਲ ਤੁਹਾਡੇ ਕੋਲੋਂ ਲੈਣਾ ਚਾਹਾਂਗਾ। ਸਮੇਂ ਦੇ ਲਿਹਾਜ਼ ਨਾਲ ਬਹੁਤ ਮਹੱਤਵਪੂਰਨ ਮੁੱਦਿਆਂ 'ਤੇ ਤੁਸੀਂ ਚਰਚਾ ਕਰ ਰਹੇ ਹੋ। ਜਿਸ ਤਰ੍ਹਾਂ ਦੀ ਸਥਿਤੀ ਆਪਾਂ ਪੰਜਾਬ ਦੀ ਜਿਸ ਦਾ ਜ਼ਿਕਰ ਕਰ ਰਹੇ ਹਾਂ, ਪੰਜਾਬ 'ਚ ਕਿਤੇ ਗੈਂਗਸਟਰ ਵਾਰ ਦੀ ਗੱਲ, ਕਿਤੇ ਡਰੱਗਸ ਦੀ ਗੱਲ, ਕਿਤੇ ਹਥਿਆਰਾਂ ਦੀ ਗੱਲ, ਕਿਉਂ ਪੰਜਾਬ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਜਾਂ ਮੰਦੋਲਿਆ ਜਾ ਰਿਹਾ ਜਿਵੇਂ ਪੰਜਾਬ ਬਹੁਤ ਹੀ ਇੱਕ ਗੜਬੜ ਵਾਲੀ ਔਰ ਬੇਚੈਨੀ ਵਾਲੀ ਧਰਤ ਬਣ ਗਈ ਹੈ, ਜੇ ਧਰਤੀ ਤੋਂ ਕਦੇ ਮਾਨਵਤਾ ਦਾ ਸੁਨੇਹਾ ਦੇਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਇਹ ਕੁਝ ਹੈ ਜਾਂ ਪੰਜਾਬ ਦਾ ਖਾਕਾ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ? ਹਜੇ ਪੰਜਾਬ ਦੀ ਹਯਾਤ ਦਾ ਸਫ਼ਰ ਤਵੀਲ ਹੈ, ਲੰਮਾ, ਬਹੁਤ, ਹਜੇ ਮੁੱਕਿਆ ਨਹੀਂ ਗਾ। ਇਹ ਫੇਜ਼ਿਸ ਨੇ, ਫੇਜ਼ਿਸ ਦੇ ਵਿੱਚੋਂ ਆਪਾਂ ਲੰਘ ਰਹੇ ਹਾਂ। ਇਸ ਟਾਈਮ 'ਤੇ ਬੜਾ ਗਰੇਵ ਇਸ਼ੂਜ਼ ਆਪਾਂ ਫੇਸ ਕਰ ਰਹੇ ਹਾਂ, ਬੜੇ ਗੰਭੀਰ, ਚਾਹੇ ਉਹ ਡਰੱਗਸ ਦਾ ਮਸਲਾ, ਰੋਜ਼ ਆਪਣੇ ਕਿਸਾਨਾਂ ਦੀ ਖੁਦਕੁਸ਼ੀ ਹੋ ਰਹੀ ਆ, ਆਪਣੇ ਮਜ਼ਦੂਰ ਜਿਹੜੇ ਕੁੱਟੇ ਜਾ ਰਹੇ ਆ, ਇਸੇ ਤਰ੍ਹਾਂ ਡਰੱਗ ਓਵਰਡੋਸ ਨਾਲ ਆਪਣੇ ਬੱਚੇ ਆਪਣਾ ਜੀਵਨ ਛੱਡ ਰਹੇ ਨੇ। ਪਰ ਮੈਂ ਇਸ ਲਾਈਨਾਂ ਦੇ ਨਾਲ ਆਪਣੀ ਵਾਰਤਾਲਾਪ ਖਤਮ ਕਰੂੰਗਾ ਕਿ ਅਭੀ ਸਾਜ਼ੇ ਦਿਲ ਮੇਂ ਤਰਾਨੇ ਬਹੁਤ ਹਨ, ਅਭੀ ਜ਼ਿੰਦਗੀ ਕੇ ਬਹਾਨੇ ਬਹੁਤ। ਹਜੇ ਪੰਜਾਬ ਦੀ ਠੀਕ ਆ, ਮੁਸ਼ਕਲ ਆ, ਸਾਡੇ ਅੱਗੇ ਸਾਡੇ ਅਰਮਾਨਾਂ ਨੂੰ ਕੁੱਟਿਆ ਜਾ ਰਿਹਾ। ਇੱਥੇ ਕਹਿੰਦੇ ਆ ਨਾ ਕਿ
पंजाब दा कतल होया किश्तां विच, कदी खंजर बदल गए ते कदी जिहड़े हैगे आ होर शस्त्र बदल गए, पर इत्थे किश्तां नाल पंजाब दा कतल चलदा रहा। मैनू जिहड़ा सारना वड्डा हुण खालसा जिस तरह का वार्तालाप पंजाब च सिरजिया जा रहा कि किते इह कश्मीर वांगू पंजाब नूं सूबा खत्म करके यूनियन टैरिटरी तब्दील ना कर दें। 50 किलोमीटर तक तो BSF आके बह गई है, पर की ड्रोन उन्हों हट गए? की अज भी देख लो गैंगस्टर्स का मुकाबला होया अमृतसर च, उन्हां कोल 5 sophisticated वैपन्स मिले। रोज़ आप देख रहे हैं कभी कोई वर्तारा, क्योंकि पंजाब की जिहड़ी तस्वीर आ वह चुप आ, इत्थे सिर्फ बोलता की आ हादसे बोलते हैं, किसी ना किसी रूप में हादसे आ। बहुत बहुत मेहरबानी गिल, बहुत बहुत धन्यवाद, तुसी सानू इन्ना समां दिता। ये सन कुकी गिल जिन्होंने अपने दिल का दर्द का बयान किया ही है। ये भी कहा कि पंजाब नाल किस तरह समय दियां सरकारां वादे कर दियां रहियां ते मुकर दियां रहियां, पर पंजाब की लड़ाई जारी रहेगी और पंजाब अपने हौसले नाल फिर नवें सिरे तो सिरजिया जाएगा। इन्हां मामलों ते आउण लई तुहाडे सारिआं वल्लों एक बार मैं मुड़ के उन्हां दा धन्नवादी हां। ते जी तुहाडे कोलों वी इजाजत लैण तों पहलां ये कहांगा कि आपां होर किसी अहम हस्ती दे नाल अगले हफ्ते करांगे मुलाकात। तद तक लई इजाजत, सत श्री अकाल।